ਫਤਿਹਗੜ੍ਹ ਥਾਣੇ ਦੇ ਜਿਹੜੇ SHO ਸੀਗੇ ਸਬ ਇੰਸਪੈਕਟਰ ਗੁਰਪ੍ਰੀਤ ਸਿੰਘ, ਸਾਡੇ ਰਿਸਪੈਕਟਡ SSP ਸਾਹਿਬ ਨੇ ਉਹਨਾਂ ਨੂੰ ਸਸਪੈਂਡ ਕੀਤਾ ਕਿਉਂਕਿ ਉਹਨਾਂ ਦੀ ਇੱਕ ਰਿਪੋਰਟ ਉਹਨਾਂ ਦੇ DSP ਸਾਹਿਬ ਨੇ ਭੇਜੀ ਸੀ ਰਿਗਾਰਡਿੰਗ ਮਿਸਕੰਡਕਟ ਇਨ ਸਮ ਕੇਸ। ਉਹਦੀ ਮੈਂ ਇਨਕੁਆਇਰੀ ਕਰ ਰਿਹਾ, ਅਜੇ ਇਨੀਸ਼ੀਅਲ ਸਟੇਜ ਹੈ, ਇਸ 'ਤੇ ਮੈਂ ਇਨਕੁਆਇਰੀ ਸਟਾਰਟ ਕੀਤੀ, ਇਨਕੁਆਇਰੀ ਕੰਕਲੂਡ ਕਰਕੇ ਫਿਰ ਮੈਂ SSP ਸਾਹਿਬ ਨੂੰ ਭੇਜਾਂ। ਅਤੇ ਸਰ ਕੋਈ ਉਹਨਾਂ ਦੇ ਨਾਲ ਹੋਰ ਵੀ ਸਸਪੈਂਸ਼ਨ ਹੋਈ ਹੈ ਕਿਸੇ? ਹਾਂਜੀ, ਦੋ ਹੈ, ਇੱਕ ASI ਹੈ, ਮੈਨੂੰ ASI ਦਾ ਨਾਮ ਨਹੀਂ ਯਾਦ, ਦੋ ਬੰਦੇ ਦੀ ਸਸਪੈਂਸ਼ਨ। ਹੁਣ ਉੱਥੇ ਤਬਾਦਲਾ ਕਰਕੇ ਕਿਸੇ ਹੋਰ ਨੂੰ ਲਗਾਇਆ ਗਿਆ? ਹਾਂਜੀ, ਉਹ ਤਾਂ ਫਿਰ ਪੁਲਿਸ ਸਟੇਸ਼ਨ ਤਾਂ ਖਾਲੀ ਨਹੀਂ ਰੱਖਣਾ ਹੁੰਦਾ, ਉਹ SSP ਸਾਹਿਬ ਨੇ ਨਵੇਂ SHO ਪੋਸਟ ਕਰ। ਪੈਸੇ ਲੈਣ ਦੇਣ ਦਾ ਮਾਮਲਾ ਆ ਰਿਹਾ? ਦੇਖੋ, ਮੈਂ ਤੁਹਾਨੂੰ ਦੱਸ ਰਿਹਾ ਵੀ ਅਜੇ ਮੈਂ ਇਨਕੁਆਇਰੀ ਸਟਾਰਟ ਕੀਤੀ ਹੈ, ਅਜੇ ਤਾਂ ਸਿਰਫ ਜੋ ਮੇਰੇ ਕੋਲ ਰਿਪੋਰਟ ਆਈ ਉਹ ਮਿਸਕੰਡਕਟ ਦੇ ਰਿਗਾਰਡਿੰਗ। ਮੈਂ ਇਹਨੂੰ ਮੈਟਰ ਨੂੰ ਇਨਕੁਆਇਰ ਕਰੂੰਗਾ ਡੈਪਥ 'ਚ ਜਾ ਕੇ, ਫਿਰ ਹੀ ਮੈਨੂੰ ਪਤਾ ਲੱਗੂਗਾ ਕਿ ਆਈ ਇਸ਼ੂ। ਅਤੇ ਸਰ ਕਦੋਂ ਤੱਕ ਉਮੀਦ ਹੈ ਜੀ ਇਸ ਦੀ ਜਾਂਚ? ਨਹੀਂ, ਮੈਂ ਸਟਾਰਟ ਕੀਤੀ ਹੈ ਜੀ, ਹੁਣ ਸਟਾਰਟ ਇਟ ਵਿਲ ਟੇਕ ਟਾਈਮ। ਥੈਂਕ ਯੂ ਸਰ। ਥੈਂਕ ਯੂ।